बहुत बहुत स्वागत है तुहाडा तुहाडे अपने यूट्यूब चैनल ब्राइट पंजाब ते। जिहड़े भी अपने दोस्त पंजाबी साहित्य की तैयारी कर रहे हैं जिवें कि पंजाबी मास्टर केडर, PTT पंजाबी पेपर ए अते होर एग्जाम जिन्हां दे विच पंजाबी साहित्य का सिलेबस दिता हुआ है, तो उसकी तैयारी करने वास्ते अपने चैनल नाल जुड़े रहना। तो जेकर चैनल नूं सबसक्राइब नहीं किया तो सबसक्राइब कर लेना। अज के साहित्यकार ने अपने नंद लाल नूरपुरी, इस तो बाद आप जिवें दौनी काव्य, गुरमत काव्य, सूफी काव्य सारे काव्य करके उस तो बाद आपां व्याकरण भी शुरू करनी है। शुरू करते हैं अज दे अपने नंद लाल नूरपुरी तो शुरू करते हैं। वैसे तो आधुनिक काव्य विच पहले आते हैं अपने भाई वीर सिंह, पर आपां नंद लाल नूरपुरी तो करते जिहड़ा सौखा टॉपिक है, ईजी है, थोड़िया इन्हां दे काव्य संग्रह ठीक वधिया याद हो जाएंगे। तो इन्होंने की कहा जाता गीतां दा बादशाह कहा जाता, एक मेन पॉइंट इतों ही आप करते हैं गल। गीता बादशाह किस नूं कहा जाता है? नंद लाल नूरपुरी। शुरू करते हैं हुण इन्हां दे मुढली जानकारी तो। जिवें कि तुसीं देख रहे हो नंद लाल नूरपुरी दा समय काल कदों दा सी? 1906 तो 1906 1966 लास्ट ते। इन्हां ने की होया 1906 विच जन्म होया, कित्थे होया? नूरपुरी, नूरपुर पिंड विच। पिता दा नाम की है? बिशन सिंह। बिशन सिंह इन्हां दे पिता दा नाम सी ते माता हुकमी देवी। ये चीज़ें कई बार नहीं पूछते, पिता का नाम तो पूछ लेंगे ने, जन्म पूछते ही ने साहित्य के विचों कि नंद लाल नूरपुरी का जन्म कदों होया, जां भाई वीर सिंह का जन्म कदों होया। तो नंद लाल नूरपुरी का जन्म 1906 विच होया सी। कित्थे होया सी? लायलपुर विच, पाकिस्तान विच है ना लायलपुर, उत्थे जन्म होया सी। उहदे लायलपुर तो 4-5 किलोमीटर दूर है उन्हां दा पिंड नूरपुर, उत्थे जन्म होया सी नंद लाल नूरपुरी का। नूरपुर पिंड के जन्म होया। मुरली जानकारी प्राइमरी स्कूल तो जिमें बाकी साहित्यकार हासिल करते हैं, उस तरह इन्होंने भी हासिल की, प्राप्त की जानकारी मुरली विद्या जी है उन्होंने प्राइमरी स्कूल तो प्राप्त की। 10वीं लायलपुर के खालसा हाई स्कूल तो MA इस ही शहर खालसा कॉलेज तो की, लायलपुर तो ही उन्होंने 10वीं तो MA भी इस शहर तो ही की। पर यह ज़्यादा नहीं पूछते कि उन्होंने विद्या कितों प्राप्त की, 10वीं कितों की, कई अजे तक तो बनया नहीं क्वेश्चन, देखो अगे शायद बन जाए। तो अगे देखते हैं, उन्होंने कुछ समा अध्यापन किया, उन्होंने घर का घर चला वास्ते गृहस्थी जीवन चलाने लिए उन्होंने अध्यापन का कार्य किया। तो इस तो बाद उन्होंने बीकानेर ना थानेदार लग गया से बीकानेर, पर उस ना ये नौकरी रास ना आई तो उसने छड़ दी, सिट्टे वजो थानेदारी छड़ के मुड़ लायलपुर आ गया। बीकानेर करता सी ना थानेदारी, तो उतो थानेदार बन के फिर उत्थे मन नहीं लग्या उन्हों दा, नौकरी छड़ दी, फिर उन्होंने कितने वापसी कर ली लायलपुर अपने जिले दे विच। कहिंदे ने कि कवि दरबारां दी शान सी नूरपुरी, नूरपुरी शान सी, धार्मिक रंगन ते देश भगती, धार्मिक रंगन ते देश भगती दे वाली कवितावां पढ़दा सी ज़्यादातर। वो डूंघे ते बरीक एहसासां दा चितेरा सी, पीड़ ते दर्द नूं प्रचंड भाषा राही पेश कर जाना उस दी कला दा प्रमाण सी। आप सारियां लाइनां नहीं पढ़ते दोस्तों, मेन मेन हुण फैक्ट पढ़ते हैं जिहड़े तुहाडे एग्जाम दे रिलेटिड होण, एवें लाइनां पढ़न दा फायदा नहीं हैगा ज़्यादा। तो इस करके मैं पहले ही लगा के रखे हुए जिहड़े इंपोर्टेंट हैगे ने तुहाडे एग्जाम रिलेटिड संबंधित होणगे। देखो हुण इन्हां दे मुख की उन्हां दे देण सी पंजाबी साहित्य नूं, तां गीत काव्य नूं, जिहड़े पंजाबी सभ्याचार विच चलदे ना गीत, पंजाबी सभ्याचार विच जां पंजाबी जिन्ने भी उन्होंने वधिया वधिया गीत लिखे जिहड़े देश भगती दे होण जां इदां दे इनकलाबी जिहड़े, मतलब तुसीं समझ रहे हो ना की कहना चाह रहे कि पंजाबी सभ्याचार नाल संबंधित उन्होंने गीतां दा बादशाह कहा जांदा। जिवें कि इन्हां दे कुछ गीत फिल्मां दे विच वी फरमाए गए ने, जिवें फिल्म में कड़ी कड़ी फिल्मा ने, एक मंगती फिल्म है इंपोर्टेंट है, एक वलायत पास है नाँ की फिल्म में भी गाए गए हैं जिसनों काफ़ी प्रसिद्धि मिली सी। कड़ी कड़ी फिल्म? मंगती ते वलायत पास। आप फिर रिविजन बाद च करांगे। पंजाब बोलिया सिरलेख हेठ इन्हों की किताब भी छपी सी, कड़ी? पंजाब बोलिया सिरलेख हेठ कवितावान छपिया सन इन दया। इस तो बाद अगे आप करते हैं, हीरा सिंह दर्द अपने मासिक पत्र फुलवाड़ी में छापते सन की चीज़? इन्होंने काव्य प्रतिभा। कौन छापते सी? हीरा सिंह दर्द। मासिक पत्र किसदा है? एक कई बार पूछ लेने फुलवाड़ी मासिक पत्र हीरा सिंह दर्द दे संबंधित है ना, उन्होंने जिहड़ा किया शुरू मासिक पत्र। मासिक मतलब महीना, महीने बार जिहड़ा पत्र आता है, ठीक है।
ਆਜ਼ਾਦੀ ਤੋਂ ਬਾਅਦ ਕੁਛ ਸਮੇਂ ਇਹਨਾਂ ਨੇ ਭਾਸ਼ਾ ਵਿਭਾਗ ਵਿੱਚ ਵੀ ਨੌਕਰੀ ਕੀਤੀ ਸੀ ਆਜ਼ਾਦੀ ਤੋਂ ਬਾਅਦ। ਫਿਰ ਅੱਗੇ ਕਰਦੇ ਹਾਂ ਤਾਂ ਇਹ ਨੂਰਪੁਰੀ ਨਾ ਆਰਥਿਕ ਤੰਗੀਆਂ ਤੋਂ ਤੰਗ ਆ ਗਿਆ ਸੀ। ਇਹਨਾਂ ਨੇ ਕੀ ਕੀਤਾ, ਸੁਸਾਈਡ ਕਰ ਲਿਆ ਸੀ, ਆਤਮ ਹੱਤਿਆ ਕਰ ਲਈ ਸੀ। ਕਦੋਂ ਕੀਤੀ ਸੀ, ਇੰਪੋਰਟੈਂਟ ਹੈ, ਮਜਬੂਰ ਹੋ ਕੇ ਨਾ 13 ਮਈ 1966 ਵਿੱਚ ਖੂਹ ਵਿੱਚ ਛਾਲ ਮਾਰ ਲਈ ਸੀ। 13 ਮਈ 1966 ਵਿੱਚ ਇਹਨਾਂ ਨੇ ਸੁਸਾਈਡ ਕਰ ਲਿਆ ਸੀ। ਕਿਹਨਾਂ ਨੇ, ਨੂਰਪੁਰੀ ਦੇ ਗੀਤ ਆਪਾਂ ਗੱਲ ਕਰਦੇ ਹਾਂ, ਜਿਹੜੇ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ, ਉਹਨਾਂ ਨੇ ਮਜਬੂਰ ਹੋ ਗਏ ਸੀ ਆਰਥਿਕ ਤੰਗੀਆਂ ਤੋਂ, ਪੈਸਿਆਂ ਦੀ ਕਮੀ ਜਾਂ ਕੁਝ ਔਕੜਾਂ ਇਹੋ ਜਿਹੀਆਂ ਸਾਹਮਣੇ ਆਈਆਂ ਕਿ ਉਹਨਾਂ ਨੂੰ ਮਜਬੂਰਨ ਹੋ ਕੇ ਆਤਮ ਹੱਤਿਆ ਕਰਨੀ ਪੈ ਗਈ। ਅਤੇ ਇਹ ਤੁਸੀਂ ਡੇਟ ਯਾਦ ਰੱਖੋਗੇ, 13 ਮਈ 1966 ਵਿੱਚ। ਹੁਣ ਆਪਾਂ ਅੱਗੇ ਕਰਦੇ, ਆਨੰਦ ਲਾਲ ਨੂਰਪੁਰੀ ਦੇ ਪ੍ਰਮੁੱਖ ਗੀਤ ਕਿਹੜੇ ਕਿਹੜੇ ਸੀ, ਤੁਸੀਂ ਸੁਣਦੇ ਆ ਰਹੇ ਹੋ ਪੰਜਾਬੀ ਸੱਭਿਆਚਾਰ ਵਿੱਚ ਬਹੁਤ ਹੀ ਮਹੱਤਵਪੂਰਨ ਨੇ। ਪਹਿਲਾਂ ਦੇਖ ਰਹੇ ਹੋ ਕਿ ਚੰਨਵੇਕ ਸ਼ੌਂਕਣ ਮੇਲੇ ਦੀ, ਸੁਣਿਆ ਹੋਣਾ ਬਹੁਤ ਵਾਰ। ਫਿਰ ਇਸ ਤੋਂ ਬਾਅਦ ਦਾਤਾ ਦੀਆਂ ਬੇਪਰਵਾਹੀਆਂ ਤੋਂ, ਉਹ ਬੇਪਰਵਾਹ ਡਰਿਆ ਕਰ, ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ, ਇਹ ਧਾਰਮਿਕ ਸੰਬੰਧਿਤ ਧਰਮ ਨਾਲ, ਸਿੱਖ ਧਰਮ ਨਾਲ। ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ ਨੂੰ, ਗੋਰੀ ਦੀਆਂ ਝਾਂਜਰਾਂ ਇੱਥੋਂ ਉੱਡ ਜਾ ਪੋਲਿਆ ਪੰਛੀਆਂ। ਫਿਰ ਕਾਹਨੂੰ ਵੇ ਪਿਪਲਾ ਖੜ ਖੜ ਲਾਈ ਹੈ, ਗੱਡੇ ਉੱਤੇ ਆ ਗਿਆ ਸੰਦੂਕ ਮੁਟਿਆਰ ਦਾ। 2-3 ਵਾਰ ਦੇਖ ਲੈਣਾ, ਪੜ੍ਹ ਲੈਣਾ ਆ ਚੀਜ਼ਾਂ, ਗੀਤ ਉਹਨਾਂ ਦੇ ਕਿਹੜੇ ਕਿਹੜੇ ਨੇ। ਚੰਨਵੇਂ ਇੱਕ ਸ਼ੌਂਕਣ ਮੇਲੇ ਦੀ, ਦਾਤਾ ਦੀਆਂ ਬੇਪਰਵਾਹੀਆਂ ਤੋਂ, ਬੇਪਰਵਾਹ ਡਰਿਆ ਕਰ, ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ, ਕਿੱਥੇ ਮਾਤਾ ਤੋਰਿਆ ਅਜੀਤ ਤੇ ਜੁਝਾਰ, ਗੋਰੀ ਦੀਆਂ ਝਾਂਜਰਾਂ ਇੱਥੋਂ ਉੱਡ ਜਾ ਪੋਲਿਆ ਪੰਛੀਆਂ, ਕਾਹਨੂੰ ਵੇ ਪਿਪਲਾ ਖੜ ਖੜ ਲਾਈ ਹੈ, ਗੱਡੇ ਉੱਤੇ ਆ ਗਿਆ ਸੰਦੂਕ ਮੁਟਿਆਰ ਦਾ। ਫਿਰ ਆਪਾਂ ਅੱਗੇ ਕਰਦੇ, ਇੰਪੋਰਟੈਂਟ ਚੀਜ਼ਾਂ ਹੋਰ ਨੇ, ਕਾਵਿ ਸੰਗ੍ਰਹਿ ਜਾਂ ਪੁਸਤਕਾਂ, ਇਹਨਾਂ ਵਿੱਚੋਂ ਕੁਝ ਵੀ ਹੋ ਸਕਦਾ, ਪੁਸਤਕਾਂ ਜਾਂ ਕਾਵਿ ਸੰਗ੍ਰਹਿ। ਨੰਦ ਲਾਲ ਨੂਰਪੁਰੀ ਦੇ, ਇਹਨਾਂ ਦੇ ਪਹਿਲੀ ਰਚਨਾ ਸੀ ਉਰਦੂ ਵਿੱਚ ਛਪੀ ਸੀ, ਕੀ ਨਾਂ ਸੀ, ਨੂਰਪੁਰੀਆ। ਨੂਰਪੁਰੀਆ ਪਹਿਲੀ ਜਾਂ ਆਖਰੀ, ਆਖਰੀ ਇੰਪੋਰਟੈਂਟ ਹੁੰਦੀ ਹੈ ਨੂਰਪੁਰੀਆ, ਨੂਰਪੁਰੀਆ ਪਹਿਲੀ ਰਚਨਾ ਹੈ, ਉਰਦੂ ਵਿੱਚ ਛਪੀ ਸੀ, ਇਹ ਇੰਪੋਰਟੈਂਟ ਹੈ। ਵੰਗਾਂ ਫਿਰ ਆ ਗਿਆ, ਫਿਰ ਆ ਗਿਆ ਜਿਉਂਦਾ ਪੰਜਾਬ, ਪੰਜਾਬ ਚੰਗਿਆੜੇ, ਨੂਰਪੁਰੀ ਦੇ ਗੀਤ, ਸੁਗਾਤ, ਫਿਰ ਵੰਗਾਂ, ਜਿਉਂਦਾ ਪੰਜਾਬ, ਚੰਗਿਆੜੇ, ਨੂਰਪੁਰੀ ਦੇ ਗੀਤ, ਨੂਰਪੁਰੀ ਦੀ ਸੁਗਾਤ। ਸੁਗਾਤ ਸੁਗਾਤ ਸ਼ਬਦ 2-3 ਵਾਰ ਆ ਗਿਆ ਨਾ, ਇਹ ਚੀਜ਼ ਇੰਪੋਰਟੈਂਟ ਹੈ। ਇੱਕ ਸੁਗਾਤ ਇੱਕ ਲਿਖਿਆ, ਫਿਰ ਵੰਗਾਂ, ਜਿਉਂਦਾ ਪੰਜਾਬ, ਚੰਗਿਆੜੇ, ਨੂਰਪੁਰੀ ਦੇ ਗੀਤ, ਨੂਰਪੁਰੀ ਦੀ ਸੁਗਾਤ। ਫਿਰ ਪੰਜਾਬ ਬੋਲਿਆ ਮਰਨ ਉਪਰੰਤ ਛਪਿਆ ਸੀ, 24 ਕਵਿਤਾਵਾਂ ਦਾ ਸੰਗ੍ਰਹਿ ਸੀ, 24 ਕਵਿਤਾਵਾਂ ਚੁਣ ਚੁਣ ਲਿਖੀਆਂ ਹੋਈਆਂ ਸੀ। ਨੂਰਪੁਰੀ ਦੀ ਸੁਗਾਤ, ਪੰਜਾਬ ਬੋਲਿਆ ਆਰੀ ਸੁਗਾਤ 1972 ਵਿੱਚ। ਇੱਕ ਦੇਖੋ, ਨੂਰਪੁਰੀ ਦੀ ਸੁਗਾਤ ਹੈ, ਇੱਕ ਇਕੱਲਾ ਸੁਗਾਤ ਹੈ ਕਾਵਿ ਸੰਗ੍ਰਹਿ, ਅਤੇ ਇੱਕ ਹੈ ਆਰੀ ਸੁਗਾਤ। ਆਰੀ ਸੁਗਾਤ ਮਰਨ ਉਪਰੰਤ 1972 ਵਿੱਚ। 1971 ਵਿੱਚ ਕੀ ਸੀ, 24 ਕਵਿਤਾਵਾਂ ਦਾ ਸੰਗ੍ਰਹਿ, ਪੰਜਾਬ ਬੋਲਿਆ, ਇਹ ਇੰਪੋਰਟੈਂਟ ਹੈ, ਪੰਜਾਬ ਬੋਲਿਆ, ਪੰਜਾਬ ਬੋਲਿਆ, ਇਹ 1971 ਵਿੱਚ ਸੀ। ਅਤੇ 1972 ਵਿੱਚ ਹੀ ਮਰਨ ਉਪਰੰਤ ਕਿਹੜਾ, ਆਰੀ ਸੁਗਾਤ, ਜਿਹੜਾ ਸੀ ਪਹਿਲੀ ਰਚਨਾ ਨੂਰਪੁਰੀਆ, ਇਹ ਉਰਦੂ ਵਿੱਚ ਛਪੀ ਸੀ, ਇਹ ਵੀ ਇੰਪੋਰਟੈਂਟ ਹੈ, ਕਿਹੜੀ ਭਾਸ਼ਾ ਵਿੱਚ ਛਪੀ ਸੀ, ਉਰਦੂ ਵਿੱਚ। ਫਿਰ ਇਹਦੇ ਕੁਝ ਗੀਤ ਅਤੇ ਉਹਨਾਂ ਦੇ ਵਿਸ਼ੇ ਨੇ, ਜਿਵੇਂ ਨਿੱਕੀਆਂ ਕਣੀਆਂ, ਇਹ ਪ੍ਰਕਿਰਤੀ ਦੇ ਜ਼ਰੀਏ ਪ੍ਰੀਤਮ ਦੇ ਵਿਛੋੜੇ ਨੂੰ ਦਰਸਾਇਆ ਗਿਆ, ਮਿਲਣ ਦੀ ਤਾਂਘ ਉਹਨੂੰ ਦਰਸਾਇਆ ਗਿਆ ਪ੍ਰਕਿਰਤੀ ਦੇ ਜ਼ਰੀਏ। ਫਿਰ ਅੱਗੇ ਜਿਉਂਦੇ ਭਗਵਾਨ, ਜਿਉਂਦੇ ਭਗਵਾਨ ਨੇ ਗੀਤ ਰਾਹੀਂ ਕਵੀ ਨੇ ਕੀ ਕੀਤਾ, ਸਿਪਾਹੀਆਂ ਨੂੰ ਸ਼ਰਧਾਂਜਲੀ ਦਿੱਤੀ, ਸਿਪਾਹੀਆਂ ਨੂੰ। ਮਾਤਾ ਗੁਜਰੀ ਜੀ, ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀ ਹੈ, ਮਾਤਾ ਗੁਜਰੀ ਜੀ ਵਿੱਚ। ਨੰਦ ਲਾਲ ਨੂਰਪੁਰੀ ਦੇ ਕੁਝ ਗਜ਼ਲਾਂ ਨੇ, ਜਿਵੇਂ ਕਿ ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ, ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ। ਨੈਕਸਟ ਹੈ, ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ। ਦੇਖੋ ਉਹਨਾਂ ਦੀ ਰਚਨਾਵਾਂ ਵਿੱਚ ਦੇਖ ਰਿਹਾ ਕਿ ਮੈਂ ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ, ਬਿਨਾਂ ਕਫਨ ਦੇ ਲੈ ਚਲੋ ਯਾਰ ਮੈਨੂੰ, ਵਡੇਪੇ ਵਿੱਚ ਜਵਾਨੀ ਦੀ ਗਲਤ ਹਰ ਇੱਕ ਅਦਾ ਨਿਕਲੀ, ਜਿਹੜੀ ਜਵਾਨੀ ਵਿੱਚ ਗਲਤੀਆਂ ਜਾਂ ਕੀਤੀਆਂ ਨਾ, ਜਿਹੜਾ ਉਹਨਾਂ ਨੂੰ ਵਡੇਪੇ ਵਿੱਚ ਜਾ ਕੇ ਪਤਾ ਲੱਗਿਆ ਕਿ ਹਰ ਇੱਕ ਅਦਾ ਮੇਰੀ ਗਲਤ ਨਿਕਲੀ। ਮਤਲਬ ਉਹਨਾਂ ਨੇ ਆਪਣੀ ਰਚਨਾਵਾਂ ਵਿੱਚ ਦਰਸਾਇਆ ਕਿ ਹਰ ਇੱਕ ਇਨਸਾਨ ਨੂੰ ਇੱਦਾਂ ਪਤਾ ਲੱਗਦਾ ਬਾਅਦ ਵਿੱਚ, ਜੋ ਵੀ ਉਸਨੇ ਉਸ ਤਰ੍ਹਾਂ ਦੀ ਰਚਨਾਵਾਂ ਰਚੀਆਂ।
ਤਾਂ ਨੈਕਸਟ ਹੈ ਉਹਨਾਂ ਦੀ ਕਵਿਤਾਵਾਂ ਅਤੇ ਕੁਝ ਕਵਿਤਾਵਾਂ ਨੇ ਅਤੇ ਉਹਨਾਂ ਦੇ ਵਿਸ਼ੇ ਆਪਾਂ ਪੜ੍ਹਦੇ ਹਾਂ ਜਿਵੇਂ ਪ੍ਰੀਤਮ ਨੇਪਾਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਅਤੇ ਕਦੇ ਕ੍ਰਿਸ਼ਨ ਭਗਵਾਨ ਦੇ ਰੂਪ ਵਿੱਚ ਕਿੰਨੇ ਰੂਪਾਂ ਦੀ ਗੱਲ ਕੀਤੀ ਤਿੰਨ ਰੂਪਾਂ ਦੀ ਕੁਦਰਤ ਦੇ ਹਰ ਵਰਤਾਰਿਆਂ ਦੇ ਰੂਪ ਵਿੱਚ ਕ੍ਰਿਸ਼ਨ ਭਗਵਾਨ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਅਤੇ ਕ੍ਰਿਸ਼ਨ ਕੁਦਰਤ ਦੇ ਵਰਤਾਰਿਆਂ ਵਿੱਚ ਫਿਰ ਪਿੰਗਾ ਕਵਿਤਾ ਹੈ ਇਸ ਵਿੱਚ ਕੁੜੀ ਦੀਆਂ ਸਦਰਾਂ ਨੂੰ ਰੂਪਮਨ ਕੀਤਾ ਗਿਆ ਹੈ ਪਿੰਗਾਂ ਵਿੱਚ ਕੁੜੀ ਦੀਆਂ ਸਦਰਾਂ ਪਿੰਗਾਂ ਕੁੜੀਆਂ 'ਚ ਉੱਠਦੀਆਂ ਨੇ ਜ਼ਿਆਦਾਤਰ ਹੈ ਨਾ ਸਾਵਣ ਦੇ ਮਹੀਨੇ ਵਿੱਚ ਜਾਗ ਮੁਸਾਫਰ ਵਿੱਚ ਨੌਜਵਾਨਾਂ ਦੀ ਸੁੱਤੀ ਸੋਚ ਨੂੰ ਜਗਾਇਆ ਹੈ ਜਾਗ ਮੁਸਾਫਰ ਕਵਿਤਾ ਵਿੱਚ ਤਾਂ ਅੱਗੇ ਆਪਾਂ ਬਾਅਦ 'ਚ ਕਰਾਂਗੇ ਆਹ ਇੱਕ ਹੋਰ ਸਾਨੂੰ ਯਾਦ ਰੱਖ ਲਓ ਯਾਰ ਲਿਖਿਆ ਨੀਚੇ ਪ੍ਰੀਤਮ ਸਿੰਘ ਸਫੀਰ ਕਦੋਂ ਤੋਂ ਕਦੋਂ ਸੀ 1916 ਤੋਂ 1999 ਪ੍ਰੀਤਮ ਸਿੰਘ ਸਫੀਰ ਵੀ ਤੁਸੀਂ ਯਾਦ ਰੱਖ ਲਿਆ ਜਨਾਰ 1916 ਤੋਂ 1999 ਇੱਕ ਵਾਰ ਮੋਟਾ ਮੋਟਾ ਫਿਰ ਪੜ੍ਹ ਲੈਂਦੇ ਥੋੜ੍ਹਾ ਥੋੜ੍ਹਾ ਵਿੱਚੋਂ ਵਿੱਚੋਂ ਜਿਹੜਾ ਇੰਪੋਰਟੈਂਟ ਉਹ ਸੋਰੀ ਦੋਸਤੋ ਕੀ ਆ ਗਿਆ ਜੀ ਹੁਣ ਦੇਖੋ 1906 ਤੋਂ 1966 ਜਨਮ ਫਿਰ ਪਿਤਾ ਬਿਸ਼ਨ ਸਿੰਘ 1906 ਵਿੱਚ ਜਨਮ ਹੁੰਦਾ ਹੈ ਮਾਤਾ ਹੁਕਮੀ ਦੇਈ ਬੀਕਾਨੇਰ ਵਿੱਚ ਥਾਣੇਦਾਰ ਬਣਦਾ ਹੈ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ ਮੁੱਖ ਦਿਨ ਗੀਤ ਕਾਵਿ ਨੂੰ ਹੈ ਮੰਗਤੀ ਅਤੇ ਵਿਲਾਇਤ ਪਾਸ ਫਿਲਮ ਦੇ ਵਿੱਚ ਇਹਨਾਂ ਨੇ ਗੀਤ ਵੀ ਦਿੱਤੇ ਸੀ ਮੰਗਤੀ ਅਤੇ ਵਿਲਾਇਤ ਪਾਸ ਵਿੱਚ ਗੀਤ ਗਾਏ ਸੀ ਉਸ ਲਈ ਪੰਜਾਬ ਬੋਲਿਆ ਸਿਰਲੇਖ ਖੇਡ ਬੁੱਕ ਛਪੀ ਸੀ ਕਿਤਾਬ ਹੀਰਾ ਸਿੰਘ ਦਰਦ ਨੇ ਮਾਸਿਕ ਪੱਤਰ ਵਿੱਚ ਇਹਨਾਂ ਦੀ ਕਾਵਿ ਸੰਗ੍ਰਹਿ ਨੂੰ ਛਾਪਿਆ ਸੀ ਕਿਹੜੀ ਫੁਲਵਾੜੀ ਜਿਹੜਾ ਮਾਸਿਕ ਪੱਤਰ ਸੀ ਹੀਰਾ ਸਿੰਘ ਦਰਦ ਨੈਕਸਟ ਹੈ 13 ਮਈ 1966 ਨੂੰ ਉਹਨਾਂ ਨੇ ਖੂਹ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ ਪਹਿਲੀ ਰਚਨਾ ਉਰਦੂ ਵਿੱਚ ਛਪੀ ਸੀ ਕਿਹੜੀ ਨੂਰਪੁਰੀਆ ਫਿਰ ਸੁਗਾਤ ਫਿਰ ਵੰਗਾਂ ਫਿਰ ਜਿਉਂਦਾ ਪੰਜਾਬ ਫਿਰ ਚੰਗਿਆੜੇ ਫਿਰ ਨੂਰਪੁਰੀ ਦੇ ਗੀਤ ਫਿਰ ਨੂਰਪੁਰੀ ਦੀ ਸੁਗਾਤ ਫਿਰ ਪੰਜਾਬ ਬੋਲਿਆ 1971 ਵਿੱਚ ਮਰਨ ਉਪਰੰਤ 94 ਕਵਿਤਾਵਾਂ ਦਾ ਸੰਗ੍ਰਹਿ ਆਰੀ ਸੁਗਾਤ 1972 ਵਿੱਚ ਫਿਰ ਕੁਝ ਗੀਤ ਉਹਨਾਂ ਦੇ ਨੇ ਜਿਵੇਂ ਨਿੱਕੀਆਂ ਕਣੀਆਂ ਪ੍ਰਕਿਰਤੀ ਨਿੱਕੀਆਂ ਕਣੀਆਂ ਪ੍ਰਕਿਰਤੀ ਦੇ ਜ਼ਰੀਏ ਪ੍ਰੀਤਮ ਦੇ ਵਿਛੋੜੇ ਫਿਰ ਜਿਉਂਦੇ ਭਗਵਾਨ ਕਵਿਤਾ 1956 ਨੂੰ ਸ਼ਰਧਾਂਜਲੀ ਦਿੱਤੀ ਆਪ ਨੇ ਮਾਤਾ ਗੁਜਰੀ ਜੀ ਮਾਤਾ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀ ਹੈ ਇਸ ਵਿੱਚ ਨੰਦ ਲਾਲ ਨੂਰਪੁਰੀ ਦੇ ਕੁਝ ਗਜ਼ਲਾਂ ਨੇ ਜਿਵੇਂ ਕਿ ਮੇਰੀ ਬੰਦਗੀ ਤੇਰੀ ਦਰਗਾਹ ਵਿੱਚ ਮਨਜ਼ੂਰ ਨਾ ਹੋਈ ਨੈਕਸਟ ਹੈ ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ ਹਾਂ ਬਿਨਾਂ ਕਫਨ ਦੇ ਲੈ ਚੱਲੋ ਯਾਰੋ ਬਡੇਪੇ ਵਿੱਚ ਜਵਾਨੀ ਦੀ ਗਲਤ ਹਰ ਅੱਧ ਇੱਕ ਅਦਾ ਨਿਕਲੀ ਇਹ ਇੰਪੋਰਟੈਂਟ ਹੈ ਸਾਰੇ ਗਜ਼ਲਾਂ ਨੇ ਉਹਨਾਂ ਦੀਆਂ ਜਿਵੇਂ ਕਿ ਬੜਾ ਦੁਨੀਆ ਦਾ ਮੈਂ ਸਤਾਇਆ ਹੋਇਆ ਹਾਂ ਨੈਕਸਟ ਹੈ ਬਿਨਾਂ ਕਫਨ ਦੇ ਲੈ ਚੱਲੋ ਯਾਰ ਮੈਨੂੰ ਬੁਢੇਪੇ ਵਿੱਚ ਜਵਾਨੀ ਦੀ ਗਲਤ ਹਰ ਇੱਕ ਅਦਾ ਨਿਕਲੀ ਨੈਕਸਟ ਹੈ ਪ੍ਰੀਤਮ ਦੀ ਪਾਲ ਵਿੱਚ ਉਹਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਪ੍ਰੀਤਮ ਨੂੰ ਦੇਖਿਆ ਹੈ ਕ੍ਰਿਸ਼ਨ ਭਗਵਾਨ ਅਤੇ ਕੁਦਰਤ ਦੇ ਹੋਰ ਵਰਤਾਰਿਆਂ ਵਿੱਚ ਪਿੰਗਾਂ ਕਵਿਤਾ ਵਿੱਚ ਕੁੜੀ ਦੀਆਂ ਸਦਰਾਂ ਨੂੰ ਰੂਪਮਨ ਕੀਤਾ ਗਿਆ ਜਾਗ ਮੁਸਾਫਿਰ ਵਿੱਚ ਨੌਜਵਾਨਾਂ ਦੀ ਸੁੱਤੀ ਸੋਚ ਨੂੰ ਜਗਾਇਆ ਹੈ ਅੱਗੇ ਇੱਕ ਪਸੰਦ ਵੀ ਕਰ ਲਿਆ ਸੀ 1966 ਤੋਂ 1999 ਦੇ ਵਿੱਚ ਪ੍ਰੀਤਮ ਸਿੰਘ ਸਫੇਰ ਦੇ ਸੰਬੰਧਿਤ ਹੈ ਤਾਂ ਥੈਂਕਸ ਫੋਰ ਵਾਚਿੰਗ ਦਿਸ ਵੀਡੀਓ ਜੇਕਰ ਦੋਸਤੋ ਵੀਡੀਓ ਪਸੰਦ ਆਈ ਹੋਈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰੋ ਹੋਰ ਵੀ ਇਸ ਤਰ੍ਹਾਂ ਦੇ ਨਵੇਂ ਨਵੇਂ ਵੀਡੀਓ ਤੁਹਾਨੂੰ ਅਪਲੋਡ ਹੋਣਗੇ ਤੁਹਾਡੇ ਪੰਜਾਬੀ ਸਾਹਿਤ ਦੇ ਰਿਲੇਟਡ ਪੰਜਾਬੀ ਮਾਸਟਰ ਖੇਡਰ ਅਤੇ ਪੀਐਚਡੀ ਪੰਜਾਬੀ ਪੇਪਰ ਏ ਵਾਸਤੇ ਥੈਂਕਸ ਫੋਰ ਵਾਚਿੰਗ ਦਿਸ ਵੀਡੀਓ